ਸੋ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਹੋਪ ਸੋ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਰੇਟ ਕਰਨ ਜਾ ਰਹੇ ਹਾਂ ਬਈ ਆਪਾਂ ਬਲੱਡ ਸੌਂਗ ਬਾਏ ਹੈਰੀ ਫਤਿਹਗੜ੍ਹ ਵਾਲਾ। ਲਿਖਿਆ ਇਹ ਗਾਣਾ ਹੈਰੀ ਫਤਿਹਗੜ੍ਹ ਵਾਲਾ ਬਾਈ ਨਹੀਂ ਆ, ਕੰਪੋਜੀਸ਼ਨ ਵੀ ਬਾਈ ਨਹੀਂ ਬਣਾਈ ਆ। ਮਿਊਜ਼ਿਕ ਦੀ ਗੱਲ ਕਰੀਏ ਤਾਂ ਮਿਊਜ਼ਿਕ ਹੈਗਾ ਟੋਲਕਨ ਪ੍ਰੋਡਕਸ਼ਨ ਦਾ, ਜਰਮਨੀ ਦਾ ਮਿਊਜ਼ਿਕ ਸਟੂਡੀਓ ਹੈ ਇਹ, ਉੱਥੋਂ ਬਣਾਇਆ ਬਾਈ ਨੇ ਮਿਊਜ਼ਿਕ। ਅਤੇ ਜੇ ਆਪਾਂ ਵੀਡੀਓ ਦੀ ਗੱਲ ਕਰੀਏ, ਵੀਡੀਓ ਹੈਗੀ ਆ ਬਾਈ ਹਰਜੋਤ ਸਿੰਘ ਬਾਈ ਦੀ, ਐਡਿਟ ਵੀ ਬਾਈ ਨੇ ਆਪ ਹੀ ਕੀਤੀ ਹੈਗੀ ਵੀਡੀਓ। ਸੋ ਕਰਦੇ ਹਾਂ ਚੈੱਕ ਬਾਈ ਗਾਣਾ ਕਿਵੇਂ ਹੁੰਦਾ ਕਿਵੇਂ ਨਹੀਂ, ਬਿਨਾਂ ਟਾਈਮ ਖਰਾਬ ਕੀਤੇ ਸ਼ੁਰੂ ਕਰਦੇ ਹਾਂ ਇਹਦੀ ਇਹ ਵੀਡੀਓ। ਉਹ ਕੀਤੇ ਆ ਮੈਂ ਕਾਂਡ ਆ ਕੇ ਜਰਮਨੀ ਵਿੱਚ, ਜੱਟ ਦੀ ਗਵਾਹੀ ਆ ਯੂਰੋਪ ਪਰ ਦਹਾ ਇੱਥੇ ਰੱਖ, ਇੰਟਰਨੈਸ਼ਨਲ ਲੈਵਲ ਤੇ ਚੱਲ ਰਿਹਾ ਕੰਮ। ਮੇਰੀ ਗੱਡੀ ਵਿੱਚੋਂ ਵਹਿਰੀਆਂ ਦਾ ਖੂਨ ਡੁੱਲਦਾ, ਮੇਰੀ ਪੇਠੀ ਉੱਤੇ ਵੱਜੇ ਹੋਇਆ ਫੈਰ ਮਿੱਠਿਆ, ਮੇਰੀ ਗੱਡੀ ਵਿੱਚੋਂ ਵਹਿਰੀਆਂ ਦਾ ਖੂਨ ਡੁੱਲਦਾ। ਇਹ ਬੰਦਾ ਯਾਰ ਅਲੱਗ ਚ ਹੀ ਲਿਖਦਾ ਹੁੰਦਾ, ਮੈਂ ਪਹਿਲਾਂ ਵਾਲੇ ਗਾਣੇ 'ਚ ਵੀ ਸੁਣਿਆ ਸੀਗਾ ਬਾਈ, ਅਲੱਗ ਚੀਜ਼ ਹੈ ਨਾ ਜਿਹੜਾ ਕੋਈ ਮਾਰਕੀਟ 'ਚ ਚੱਲ ਰਿਹਾ ਗਾ ਉਹ ਸ਼ਬਦ ਨਹੀਂ ਯੂਜ਼ ਕਰਨੇ, ਅਲੱਗ ਸ਼ਬਦ ਯੂਜ਼ ਕਰਨੇ ਆ, ਮਤਲਬ ਡਿਫਰੈਂਟ ਆ ਯਾਰ ਕੰਮ ਬਾਈ ਦਾ। ਮਿਊਜ਼ਿਕ ਵੀ ਯਾਰ ਘੈਂਟ ਕੰਮ ਕੀਤਾ ਜਰਮਨੀ ਵਾਲਿਆਂ ਨੇ। ਪੇੜ ਦਵਾ ਮਸਲਾ ਨੀ ਇੱਕੋ ਕਹਾਲਤੇ, ਉੱਡ ਦੇਣੀ ਵੈਰੀ ਮਾਰਦੇ ਆ ਛਾਲ ਜੇ, ਕਰਕੇ ਕਮਾਂਡ ਬੜੀ ਲੋਡ ਰੱਖਦਾ, ਜੱਟ ਨੀਵਾਂ ਹੋ ਕੇ ਬੈਜੂ ਹੋਇਆ ਡਾਊਨ ਫਾਲ ਜੇ। ਮੈਂ ਪੇੜ ਦਵਾ ਮਸਲਾ ਨੀ ਇੱਕੋ ਕਹਾਲਤੇ, ਉੱਡ ਦੇਣੀ ਵੈਰੀ ਮਾਰਦੇ ਆ ਛਾਲ ਜੇ, ਕਰਕੇ ਕਮਾਂਡ ਬੜੀ ਲੋਡ ਰੱਖਦਾ, ਜੱਟ ਨੀਵਾਂ ਹੋ ਕੇ ਬੈਜੂ ਹੋਇਆ ਡਾਊਨ ਫਾਲ ਜੇ। ਜੱਟ ਨੀਵਾ ਹੋ ਕੇ ਬਾਈ ਡਾਊਨ ਫਾਲ ਹੋਇਆ, ਕੋਈ ਚੱਕਰ ਵਾਲੀ ਗੱਲ ਨੀ। ਸੂਰਜ ਨੂੰ ਅੱਖਾਂ ਨਾਲ ਕੀਲਾ ਚੜਦੇ ਹੋਏ, ਸੂਰਜ ਨੂੰ ਅੱਖਾਂ ਨਾਲ ਕੀਲਾ, ਰਹਿੰਦੀ ਬੁੱਲਾਂ ਉੱਤੇ ਚੁੱਪ ਹਥਿਆਰ ਖੋਲਦਾ, ਮੇਰੀ ਪੇਠੀ ਉੱਤੇ ਵੱਜੇ ਹੋਇਆ ਫੈਰ ਮਿੱਠਿਆ, ਮੇਰੀ ਗੱਡੀ ਵਿੱਚੋਂ ਵੈਰੀਆਂ ਦਾ ਖੂਨ ਡੁੱਲਦਾ, ਮੇਰੀ ਪੇਠੀ ਉੱਤੇ ਵੱਜੇ ਹੋਇਆ ਫੈਰ ਮਿੱਠਿਆ, ਮੇਰੀ ਗੱਡੀ ਵਿੱਚੋਂ ਵੈਰੀਆਂ ਦਾ ਖੂਨ ਡੁੱਲਦਾ। ਇੱਕ ਚੀਜ਼ ਹੋਰ ਵੀ ਆ ਬਾਈ, ਇਹ ਬੰਦੇ ਦੇ ਗਾਣੇ ਦੇ ਵਿੱਚ ਤੁਹਾਨੂੰ ਕਦੇ ਵੀ ਕੁੜੀਆਂ ਦਾ ਜ਼ਿਕਰ ਨਹੀਂ ਸੁਣਨ ਨੂੰ ਮਿਲੂਗਾ, ਹੈ ਨਾ। ਮਤਲਬ ਛੋਟੀ ਮੋਟੀ ਚੀਜ਼ ਵੀ ਨਹੀਂ ਕਹੀ ਗਈ ਹੁੰਦੀ, ਜਿਵੇਂ ਆਪਾਂ ਕਹਿ ਸਕਦੇ ਹਾਂ ਮਿੱਠੀਏ, ਜੱਟੀਏ, ਹੈ ਨਾ, ਸੋਹਣੀਏ, ਹੈ ਨਾ, ਇਹ ਜਿਹਾ ਕੋਈ ਵੀ ਵਰਡ ਤੁਹਾਨੂੰ ਬਾਈ ਦੇ ਗਾਣੇ ਦੇ ਵਿੱਚ ਕਦੇ ਸੁਣਨ ਨੂੰ ਨਹੀਂ ਮਿਲੂਗਾ। ਵੱਡੀ ਜਿਹੜੀ ਚੱਕੀ ਵਿੱਚ ਗੱਡੀ ਦੇ ਲਾਸ਼ਿਆ ਰੱਖੀ, ਵਾਰਦਾਤ ਜੋ ਹੋ ਜੂਗੀ, ਮੁੜ ਕੇ ਨਾ ਤੂੰ ਪਿੱਛੇ ਤੱਕੀ ਕਰਦੇ ਜਦ ਵੀ। ਰੈਪ ਚੱਕਦੀ ਵਿੱਚ ਹੀ ਹੈ ਬਈ ਆਹ ਚੀਜ਼ ਸੁਣਨ ਵਾਲੀ ਯਾਰ, ਇੱਥੇ ਬਾਈ ਬਹੁਤ ਘੈਂਟ ਆ ਰਹੀ ਆ, ਸੁਣਿਓ। ਗੱਡੀ ਵੱਡੀ ਜਿਹੜੀ ਚੱਕੀ ਵਿੱਚ ਗੱਡੀ ਦੇ ਲਾਸ਼ਿਆ ਰੱਖੀ, ਵਾਰਦਾਤ ਜੋ ਹੋ ਜੂਗੀ, ਮੁੜ ਕੇ ਨਾ ਤੂੰ ਪਿੱਛੇ ਤੱਕੀ ਕਰਦੇ ਜਦ ਵੀ, ਕਾਂਡ ਕੁੜੇ ਪਿੱਛੇ ਨਾ ਫਿਰ ਕਦੇ ਮੁੜੇ, ਅੱਧੀ ਕੈਂਚੀ ਕੋਲ ਚ ਰੱਖੀ ਛਿਲ ਦਿੰਦੀ ਆ ਖਰੇ ਖਰੇ, ਅੱਧੀ ਕੈਂਚੀ ਕੋਲ ਚ ਰੱਖੀ ਛਿਲ ਦਿੰਦੀ ਆ ਖਰੇ ਖਰੇ, ਛਿਲ ਦਿੰਦੀ ਆ ਖਰੇ ਖਰੇ, ਛਿਲ ਦਿੰਦੀ ਆ ਖਰੇ ਖਰੇ। ਉਹ ਤਿੱਖੇ ਮੂੰਹ ਵਾਲੀ ਜੋ ਜਰਾਬਾਂ ਵਿੱਚ ਰਹਿੰਦੀ, ਤੇ ਸਾਡੀ ਕਾਟੋ ਕਦੇ ਨਹੀਂ ਉਹ ਫੁੱਲਾਂ ਉੱਤੇ ਬਹਿੰਦੀ, ਮਿੱਤਰਾਣੇ ਲਾਏ ਆ ਨਿਸ਼ਾਨੇ ਜੋ ਟਿੱਕਾ ਕੇ ਤੇਰਾ, ਹੋ ਚੱਲਾ ਟਾਈਮ ਮੇਰੀ ਮੌਤ ਜਦੋਂ ਕਹਿੰਦੀ, ਜਿਹੜੀ ਹਵਾ ਵਿੱਚ ਉੱਡੇ ਹਵਾ ਬਾਜੀ ਦਿਸਦੀ, ਹੈਰੀ ਫਤਿਹਗੜ੍ਹ ਵਾਲਾ ਲਵੇ ਵੈਰ ਮੁੱਲ ਦਾ, ਮੇਰੀ ਪੇਟ
ਪਿੱਠੀ ਉੱਤੇ ਵੱਜੇ ਹੋਇਆ ਫੈਰ ਮਿੱਠਿਆ, ਮੇਰੀ ਗੱਡੀ ਵਿੱਚੋਂ ਵਹਿਰੀਆਂ ਦਾ ਖੂਨ ਡੁੱਲਦਾ, ਮੇਰੀ ਪਿੱਠੀ ਉੱਤੇ ਵੱਜੇ ਹੋਇਆ ਫੈਰ ਮਿੱਠਿਆ, ਮੇਰੀ ਗੱਡੀ ਵਿੱਚੋਂ ਵਹਿਰੀਆਂ ਦਾ ਖੂਨ ਡੁੱਲਦਾ, ਮੇਰੀ ਗੱਡੀ ਵਿੱਚੋਂ ਵਹਿਰੀਆਂ ਦਾ ਖੂਨ ਡੁੱਲਦਾ, ਮੇਰੀ ਗੱਡੀ ਵਿੱਚੋਂ ਵਹਿਰੀਆਂ ਦਾ ਨਾਈਸ ਯਾਰ ਨਾਈਸ ਬਈ। ਇਹ ਸੀਗਾ ਗਾਣਾ, ਫੁੱਲ ਸਵਾਦ ਆਇਆ ਬਾਈ ਗਾਣਾ ਸੁਣਨ ਦਾ। ਬਾਕੀ ਜੇ ਆਪਾਂ ਮਿਊਜ਼ਿਕ ਦੀ ਗੱਲ ਕਰੀਏ, ਬਹੁਤ ਘੈਂਟ ਬਣਾਇਆ ਸੀਗਾ, ਲਿਰਿਕਸ ਬਹੁਤ ਵਧੀਆ ਲਿਖਿਆ ਯਾਰ। ਲਿਰਿਕਸ ਤਾਂ ਬਈ ਮਤਲਬ ਖਾਸ ਹੀ ਇੱਦਾਂ ਬੰਦੇ ਦੀ, ਨਾ ਤਾਂ ਕਦੇ ਕੁੜੀਆਂ 'ਤੇ ਗਾਉਣਾ, ਨਾ ਕਦੇ ਆਪਾਂ ਕਹਿ ਸਕਦੇ ਹਾਂ ਕਿ ਵੀ ਆਪਦੇ ਗਾਣੇ ਦੇ ਵਿੱਚ ਗਾਲਾਂ ਕੱਢਣਗੀਆਂ, ਹੈ ਨਾ ਬੰਦੇ ਨੇ ਕਦੇ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਨਸ਼ਿਆਂ 'ਤੇ ਗਾਣਾ ਗਾਉਣਾ, ਹੈ ਨਾ ਕੋਈ ਵੀ ਚੀਜ਼ ਭਾਵੇਂ ਛੋਟੀ ਤੋਂ ਛੋਟੀ ਹਰੇਕ ਗਾਣੇ 'ਚ ਆਪਾਂ ਲਗਭਗ ਸੁਣਦੇ ਹੀ ਹਾਂ, ਹੈ ਨਾ ਆਮ ਹੀ ਸੁਣਨ ਨੂੰ ਮਿਲਦਾ ਆਪਾਂ ਨੂੰ ਵੀ ਨਾਗਣੀ ਖਾ ਲਈ, ਹੈ ਨਾ ਕਾਲਾ ਮਾਲ ਖਾ ਲਿਆ, ਇਹ ਮਤਲਬ ਛੋਟੀਆਂ ਚੀਜ਼ਾਂ ਭਾਵੇਂ ਇਹ, ਪਰ ਬਾਈ ਕਹਿੰਦਾ ਮੈਂ ਇਹ ਚੀਜ਼ਾਂ ਵੀ ਯੂਜ਼ ਨਹੀਂ ਕਰਨੀਆਂ ਕਦੇ ਵੀ ਆਪਦੇ ਗਾਣਿਆਂ ਦੇ ਵਿੱਚ। ਹਾਂ ਹਥਿਆਰਾਂ ਦਾ ਸ਼ੌਂਕ ਆ, ਹਥਿਆਰਾਂ 'ਤੇ ਜ਼ਰੂਰ ਗਾਊਂਗਾ, ਪਰ ਇਸ ਤੋਂ ਇਲਾਵਾ ਕਿਸੇ ਕੁੜੀ 'ਤੇ, ਕਿਸੇ ਨਸ਼ੇ 'ਤੇ ਜਾਂ ਗਾਣੇ ਦੇ ਵਿੱਚ ਕਦੇ ਕੋਈ ਗਾਲ ਨਹੀਂ ਕੱਢੂੰਗਾ, ਹੈ ਨਾ ਭਾਵੇਂ ਸਾਲਾ ਸ਼ਬਦ ਹੀ ਹੋਵੇ, ਇਹੋ ਜਿਹਾ ਸ਼ਬਦ ਵੀ ਯੂਜ਼ ਨਹੀਂ ਕਰੂੰਗਾ, ਸਾਲਾ ਸ਼ਬਦ ਹੋ ਗਿਆ, ਲੰਡੂ ਹੋ ਗਿਆ, ਹੈ ਨਾ ਮਤਲਬ ਇਹੋ ਜਿਹਾ ਕੁਛ ਵੀ ਆਪਦੇ ਗਾਣਿਆਂ ਦੇ ਵਿੱਚ ਨਹੀਂ ਯੂਜ਼ ਕਰੂੰਗਾ। ਸੋ ਯਾਰ ਘੈਂਟ ਯਾਰ, ਮੈਨੂੰ ਤਾਂ ਬਹੁਤ ਵਧੀਆ ਲੱਗੀ ਬਾਈ ਦੀ ਸੋਚ। ਬਾਕੀ ਤੁਸੀਂ ਦੱਸੋ ਤੁਹਾਨੂੰ ਗਾਣਾ ਕਿਵੇਂ ਲੱਗਿਆ ਬਾਈ? ਬਹੁਤ ਸੋਹਣਾ ਸੀਗਾ ਗਾਣਾ, ਬਹੁਤ ਸੋਹਣੇ ਤਰੀਕੇ ਨਾਲ ਗਾਇਆ ਬਾਈ ਨੇ ਗਾਣਾ, ਵੀਡੀਓ ਵੀ ਘੈਂਟ ਬਣਾਈ ਆ, ਐਡਿਟ ਵੀ ਬੰਦੇ ਨੇ ਆਪ ਕੀਤੀ ਆ ਯਾਰ, ਮਤਲਬ ਸਾਰਾ ਕੁਛ ਬੰਦਾ ਕਰ ਲੈਂਦਾ ਥੋੜ੍ਹਾ ਥੋੜ੍ਹਾ, ਹੈ ਨਾ। ਅਤੇ ਬਾਕੀ ਜੇ ਆਪਾਂ ਆਪਾਂ ਗੱਲ ਕਰੀਏ ਓਵਰਆਲ ਗਾਉਣ ਦੀ, ਤਾਂ ਬਾਈ ਪਹਿਲਾਂ ਵਾਲੇ ਗਾਣੇ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੈਗਾ। ਰੈਪ ਤਾਂ ਸਿਰੇ ਹੀ ਕਰਾਇਆ ਪਿਆ ਸੀਗਾ ਜਮਾਂ, ਅਤੇ ਹੌਲੀ ਹੌਲੀ ਬੰਦਾ ਇੰਪਰੂਵ ਕਰ ਰਿਹਾ ਹੈਗਾ, ਹਜੇ ਦੂਜਾ ਹੀ ਗਾਣਾ ਬਾਈ ਦਾ। ਸੋ ਲਿੰਕ ਦੇਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਜਾ ਕੇ ਗਾਣਾ ਚੈੱਕ ਜ਼ਰੂਰ ਕਰਿਓ, ਵਧੀਆ ਲੱਗਿਆ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ, ਅਤੇ ਜੋ ਵੀ ਘਾਟ ਬਾਅਦ ਤੁਹਾਨੂੰ ਲੱਗੀ ਗਾਣੇ ਦੇ ਵਿੱਚ ਉਹ ਵੀ ਜ਼ਰੂਰ ਦੱਸਿਓ, ਕਿਉਂਕਿ ਇੱਕ ਜਿਹੜਾ ਆਰਟਿਸਟ ਆ ਬਾਈ ਉਹਨੂੰ ਜੋ ਆਪਾਂ ਦੱਸਾਂਗੇ, ਹੈ ਨਾ, ਤਾਂ ਹੀ ਉਹਨੂੰ ਪਤਾ ਲੱਗੂ, ਤਾਂ ਹੀ ਉਹ ਆਪਦੇ ਵਿੱਚ ਸੁਧਾਰ ਕਰੂਗਾ। ਸੋ ਇਸ ਕਰਕੇ ਬਾਈ ਵੱਧ ਤੋਂ ਵੱਧ ਬਾਈ ਦਾ ਜਾ ਕੇ ਗਾਣਾ ਸੁਣੋ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ। ਬਸ ਇਹੀ ਸੀਗੀ ਆਪਣੀ ਅੱਜ ਦੀ ਵੀਡੀਓ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।